PSSB ਨੇ ਕੁਝ ਦਿਨ ਪਹਿਲਾਂ ਇੱਕ ਨੋਟਿਸ ਜਾਰੀ ਕੀਤਾ ਸੀ, ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀ ਟਾਈਪਿੰਗ ਟੈਸਟ ਦੀ ਜਿਹੜੀ ਡੇਟ ਹੈ ਰਾਜੇ ਉਹ 29 ਤਰੀਕ ਤੋਂ ਸਟਾਰਟ ਹੋਏਗਾ। ਐਡਵਰਟਾਈਜ਼ਮੈਂਟ ਨੰਬਰ 18/2021, ਐਡਵਰਟਾਈਜ਼ਮੈਂਟ ਨੰਬਰ 5/2024, ਐਡਵਰਟਾਈਜ਼ਮੈਂਟ ਨੰਬਰ 15/2024 ਇਹਨਾਂ ਦਾ ਟਾਈਪਿੰਗ ਟੈਸਟ 29 ਤੋਂ ਸਟਾਰਟ ਹੋਣਾ ਹੈ। ਤੇ ਅੱਜ ਇਹਨਾਂ ਨੇ ਲਿਸਟ ਆਊਟ ਕੀਤੇ ਰਾਜੇ, ਇੱਥੇ 2024 ਆਏਗਾ। ਤਾਂ ਲਿਸਟ ਦੇ ਵਿੱਚ ਦੇਖੋ ਇਹਨਾਂ ਨੇ ਕਿਹਾ ਹੈਗਾ ਵੀ ਇਹਨਾਂ ਜਿਹੜੀਆਂ ਆਪਣੇ ਕੋਲੇ 3 ਐਡਵਰਟਾਈਜ਼ਮੈਂਟ ਨੇ, ਇਹਨਾਂ ਦੀ ਜਿਹੜੀ ਟਾਈਪਿੰਗ ਟੈਸਟ ਹੈ ਉਹ 29 ਤਰੀਕ ਤੋਂ ਲਿਆ ਜਾਏਗਾ ਤੇ ਉਹਨਾਂ ਦੀ ਲਿਸਟ ਜਿਹੜੀ ਰਾਜੇ ਉਹ ਇਸ ਦੇ ਨਾਲ ਅਟੈਚ ਕੀਤੀ ਗਈ ਹੈ। ਧਿਆਨ ਨਾਲ ਦੇਖੋ ਲਿਸਟ, ਅਗਰ ਆਪਾਂ ਗੱਲ ਕਰੀਏ ਆਹ ਲਿਸਟ ਆ ਪਈ ਹੈ ਰਾਜੇ, ਦੇਖੋ ਇਹ ਇਸ ਤੋਂ ਬਾਅਦ ਆਏਗੀ ਲਿਸਟ। ਆ ਦੇਖੋ 29/12/2025 ਤੋਂ ਅੰਗਰੇਜ਼ੀ ਅਤੇ ਪੰਜਾਬੀ ਦਾ ਟੈਸਟ ਵਿੱਚ ਕੱਟ ਆਫ ਅਨੁਸਾਰ ਬੁਲਾਏ ਜਾਣ ਵਾਲੇ ਸਟੂਡੈਂਟ ਦਾ ਨਾਮ ਹੈ। ਸਭ ਤੋਂ ਪਹਿਲਾਂ 5/2024 ਦੀ ਲਿਸਟ ਹੈ। ਜਿਵੇਂ ਪਹਿਲਾ ਨਾਮ ਦੇਖ ਲਈਏ, ਰੋਹਿਤ ਕੁਮਾਰ, ਰਾਜਿੰਦਰ ਕੁਮਾਰ, ਆਪਣੇ ਕੋਲੇ EW ਜਨਰਲ ਮੇਲ 86.25 ਨੰਬਰ। ਇਸੇ ਤਰ੍ਹਾਂ ਇਸ ਦੇ ਨੀਚੇ ਜਿਹੜੀ ਤੁਹਾਨੂੰ ਲਿਸਟ ਮਿਲੇਗੀ ਉਹ ਅਗਲੀ ਐਡਵਰਟਾਈਜ਼ਮੈਂਟ ਦੀ ਮਿਲੇਗੀ। ਕਾਦੀ ਰਾਜੇ? ਆਪਣੇ ਕੋਲੇ 18/2021 ਦੀ। ਉਸ ਤੋਂ ਅਗਲੀ ਮਿਲੇਗੀ ਤੁਹਾਨੂੰ 15/2024 ਦੀ। ਯਾਨੀ ਕਿ ਤਿੰਨੇ ਐਡਵਰਟਾਈਜ਼ਮੈਂਟ ਦੇ ਵਿੱਚ ਕੱਟ ਆਫ ਦੇ ਅਨੁਸਾਰ ਜਿਹੜੇ ਸਟੂਡੈਂਟ ਬੁਲਾਏ ਗਏ ਨੇ ਉਹਨਾਂ ਦਾ ਨਾਮ ਇਸ ਲਿਸਟ ਦੇ ਵਿੱਚ ਅਟੈਚਡ ਹੈ। ਬਹੁਤ ਜਲਦੀ ਤੁਹਾਨੂੰ ਸ਼ਡਿਊਲ ਵੀ ਪਤਾ ਲੱਗ ਜਾਏਗਾ ਤੁਹਾਡਾ ਜਿਹੜਾ ਟਾਈਪਿੰਗ ਟੈਸਟ ਹੈ ਉਹ ਕਿਸ ਦਿਨ ਹੈ ਅਤੇ ਕਿੱਥੇ ਹੈ।